ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਉਸਤਤ ਕਰੇ ਅਨੇਕ ਜਨ ਅੰਤ ਨ ਪਾਰਾਵਾਰ ਨਾਨਕ ਰਚਨਾ ਪ੍ਰਭ ਰਚੀ ਬਹੁ-ਵਿਧ ਅਨੇਕ ਪ੍ਰਕਾਰ। ਇਸ ਸ਼ਲੋਕ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸਾਰੇ ਹੀ ਜਨ ਜਿਨ੍ਹਾਂ ਨੇ ਜਨਮ ਧਾਰਨ ਕੀਤਾ ਹੈ ਉਹ ਪਰਮੇਸ਼ਰ ਦੀ ਉਸਤਤ ਕਰਦੇ ਹਨ। ਨਾਨਕ ਰਚਨਾ ਪ੍ਰਭ ਰਚੀ ਬਹੁ-ਵਿਧ ਅਨੇਕ ਪ੍ਰਕਾਰ। ਕਿਉਂ ਕਰਦੇ ਹਨ? ਕਿਉਂਕਿ ਜਿਹੜੀ ਸਾਰੀ ਰਚਨਾ ਹੈ ਉਹਦੇ ਵਿੱਚ ਪ੍ਰਭ ਰਚਿਆ ਹੋਇਆ ਹੈ ਅਤੇ ਬਹੁ-ਵਿਧੀ ਬਹੁਤ ਤਰੀਕਿਆਂ ਨਾਲ ਅਤੇ ਅਨੇਕ ਪ੍ਰਕਾਰ ਦੇ ਨਾਲ। ਜਿਵੇਂ ਗੁਰਬਾਣੀ ਦਾ ਬਚਨ ਹੈ, ਏਕੋ ਸੂਤ ਪਰੋਏ ਮਣੀਏ ਕਾਠੀ ਭਿੰਨ ਭਿੰਨ ਤਣੀਏ। ਭਾਵ ਕਿ ਜਿਹੜੇ ਸਾਰੇ ਹੀ ਮੋਤੀ ਇੱਕੋ ਹੀ ਮਾਲਾ ਵਿੱਚ ਪਰੋਏ ਹੈਗੇ ਆ, ਹਰੇਕ ਦੀ ਜਿਹੜੀ ਗੰਢ ਹੈ ਉਹ ਡਿਫਰੈਂਟ ਵੱਖਰੀ ਹੈ। ਭਾਵ ਕਿ ਹਰੇਕ ਦੇ ਅੰਦਰ ਜਿਹੜੀ ਗਿਆਨ ਦੀ ਇੱਛਾ ਹੈ ਉਹ ਵੱਖਰੀ ਹੈ। ਇਸ ਤਰ੍ਹਾਂ ਪ੍ਰਭ ਹੈ ਸ਼ਬਦ ਆਇਆ ਹੈ, ਪ੍ਰਭ ਆਪਣੇ ਮੂਲ ਨੂੰ ਕਿਹਾ ਗਿਆ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਸ਼ਬਦ ਆਉਂਦਾ ਹੈ ਕਿ ਪ੍ਰਭ ਤੁਧੋਂ ਖਾਲੀ ਕੋਈ ਨਹੀਂ, ਵੀ ਤੇਰੇ ਤੋਂ ਬਗੈਰ ਕੋਈ ਨਹੀਂ, ਸਾਰਿਆਂ ਵਿੱਚ ਤੂੰ ਹੀ ਹੈ। ਪ੍ਰਭ ਕਹਿ ਲਓ, ਹਰਿ ਕਹਿ ਲਓ, ਰਾਮ ਕਹਿ ਲਓ, ਇਹ ਸਾਰੇ ਹੀ ਸ਼ਬਦ ਜਿਹੜੇ ਆਪਣੇ ਮੂਲ ਲਈ ਆਏ ਹਨ, ਭਾਵ ਚਿੱਤ ਲਈ ਆਏ ਹਨ। ਅਸ਼ਟਪਦੀ। ਕਈ ਕੋਟ ਹੋਏ ਪੁਜਾਰੀ, ਕਈ ਕੋਟ ਆਚਾਰ ਵਿਵਹਾਰੀ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਕਰੋੜਾਂ ਹੀ ਹਨ ਜਿਹੜੇ ਪੁਜਾਰੀ ਹਨ, ਭਾਵ ਤੇਰੀ ਪੂਜਾ ਕਰਦੇ ਹਨ। ਪੂਜਾ ਕਿਸ ਤਰ੍ਹਾਂ ਕਰਦੇ ਹਨ? ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੰਤਰੀ ਪੂਜਾ ਮਨ ਤੇ ਹੋਏ। ਜੇ ਕੋਈ ਮਨ ਦੇ ਤਲ 'ਤੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਦਾ ਹੈ ਤਾਂ ਤੇਰੀ ਪੂਜਾ ਹੋ ਰਹੀ ਹੈ, ਨਹੀਂ ਤਾਂ ਆਪਣੇ ਤਰੀਕਿਆਂ ਨਾਲ ਡਿਫਰੈਂਟ ਤਰੀਕਿਆਂ ਨਾਲ ਵੱਖਰੀਆਂ ਪੂਜਾਵਾਂ ਲੋਕ ਕਰਦੇ ਹਨ, ਪਰ ਉਹਨਾਂ ਦੇ ਵਿੱਚ ਕੁਛ ਗਿਆਨ ਵਾਲੀ ਗੱਲ ਨਹੀਂ ਹੈ। ਪਰ ਅਸਲੀ ਪੂਜਾ ਉਹ ਹੈ ਜਿਹੜੀ ਮਨ ਦੇ ਤਲ 'ਤੇ ਕੀਤੀ ਜਾਵੇ। ਅਤੇ ਕਰੋੜਾਂ ਹੀ ਹਨ ਜਿਹੜੇ ਉਹ ਆਚਾਰ ਵਿਵਹਾਰੀ ਦਾ ਮਤਲਬ ਹੈਗਾ ਕੋਈ ਚੰਗਾ ਆਚਰਣ, ਜਿਹੜੇ ਤਾਂ ਹੁਕਮ ਨੂੰ ਮੰਨ ਕੇ, ਸੱਚ ਨੂੰ ਸਮਝ ਕੇ ਉਹਦੇ ਅਨੁਸਾਰ ਆਚਰਣ ਕਰਨਾ ਚਾਹੁੰਦੇ ਹਨ ਜਾਂ ਵਰਤੀਰਾ ਕਰਨਾ ਚਾਹੁੰਦੇ ਹਨ, ਉਹਨਾਂ ਦਾ ਆਚਰਣ ਤਾਂ ਹੁਕਮ ਅਨੁਸਾਰ ਹੋਊਗਾ। ਪਰ ਜਿਹੜੇ ਬਿਨਾਂ ਹੀ ਸੋਚੇ ਸਮਝੇ ਤੋਂ ਆਪਣੀ ਮੱਤ ਦੇ ਅਨੁਸਾਰ ਹੀ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਤੋਹਿ ਤੇਤੀ। ਅਤੇ ਆਪਣੀ ਮੱਤ ਅਨੁਸਾਰ ਤੈਨੂੰ ਵੱਖਰੇ ਰੂਪਾਂ ਵਿੱਚ ਜਾਂ ਵੱਖਰੀਆਂ ਪਰਿਭਾਸ਼ਾਵਾਂ ਦੇ ਰਹੇ ਹਨ, ਵਿਖਿਆਨ ਕਰ ਰਹੇ ਹਨ। ਅਤੇ ਇਸ ਤਰ੍ਹਾਂ ਜਿਹੜੇ ਆਪਣੀ ਮਰਜ਼ੀ ਅਨੁਸਾਰ ਕਰੂਗੇ ਉਹਨਾਂ ਦਾ ਆਚਰਣ ਜਿਹੜਾ ਆਪਣੀ ਮਰਜ਼ੀ ਅਨੁਸਾਰ ਹੋਊਗਾ। ਕਈ ਕੋਟ ਪੈ ਤੀਰਥ ਵਾਸੀ, ਕਈ ਕੋਟ ਬਨ ਭ੍ਰਮੈ ਉਦਾਸੀ। ਕਰੋੜਾਂ ਹੀ ਹਨ ਜਿਹੜੇ ਤੀਰਥਾਂ 'ਤੇ ਜਾ ਕੇ ਵਸ ਗਏ ਹਨ। ਉਹ ਇਹੀ ਸੋਚਦੇ ਹਨ ਕਿ ਤੀਰਥ ਨਹਾਈਏ, ਸੁੱਖ ਫਲ ਪਾਈਏ, ਮੈਲ ਨਾ ਲਾਗੇ ਕਾਈ। ਤੀਰਥਾਂ 'ਤੇ ਨਹਾਉਣ ਦੇ ਨਾਲ ਹੀ ਸੁੱਖ ਫਲ ਹੋ ਜਾਂਦਾ ਹੈ, ਸੁੱਖ ਫਲ ਮਿਲ ਜਾਂਦਾ ਹੈਗਾ ਅਤੇ ਮੈਲ ਨਹੀਂ ਲੱਗਦੀ ਹੈ। ਕਈਆਂ ਦੀ ਧਾਰਨਾ ਇਹ ਵੀ ਹੈਗੀ ਹੈ, ਜਿਵੇਂ ਯੋਗੀ ਇਸ ਤਰ੍ਹਾਂ ਹੀ ਕਰਦੇ ਸੀ। ਅਤੇ ਕਈ ਕੋਟ ਜਿਹੜੇ ਉਹ ਵਨ ਵਿੱਚ, ਜੰਗਲਾਂ ਵਿੱਚ ਜਾ ਕੇ ਭਰਮ ਕਰਕੇ ਆਪਣੇ ਆਪ ਨੂੰ ਉਦਾਸੀ ਸਮਝਦੇ ਸੀ। ਪਰ ਅਸਲੀ ਉਦਾਸੀ ਤਾਂ ਜਿਹੜਾ ਹੈਗਾ ਗੁਰਬਾਣੀ ਦਾ ਵਚਨ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਅਸਲੀ ਉਦਾਸੀ ਤਾਂ ਉਹਨੇ ਹੋਣਾ ਸੀ ਜਿਹਨੇ ਆਪਣੇ ਘਰ ਵਿੱਚ ਗ੍ਰਸਤ ਵਿੱਚ ਰਹਿੰਦਾ ਹੋਇਆ ਜਾਂ ਜਿੱਥੇ ਵੀ ਕੋਈ ਰਹਿ ਰਿਹਾ ਹੈ ਉਹਦੇ ਵਿੱਚ ਰਹਿੰਦੇ ਹੋਏ ਨੇ ਆਪਣੇ ਮਨ ਨੂੰ ਮਾਇਆ ਤੋਂ ਮੋੜਨਾ ਸੀ, ਉਹ ਅਸਲੀ ਉਦਾਸੀ ਹੋਣਾ ਸੀ। ਪਰ ਇਹ ਆਪਣੇ ਹਿਸਾਬ ਨਾਲ ਕਿ ਅਸੀਂ ਉਦਾਸੀ ਬਣ ਗਏ, ਘਰ ਛੱਡ ਕੇ ਚਲੇ ਗਏ, ਜੰਗਲਾਂ 'ਚ ਵਸਣ ਲੱਗ ਗਏ, ਇਹਨੂੰ ਹੀ ਆਪਣਾ ਉਦਾਸੀ ਸਮਝਣ ਲੱਗ ਗਏ। ਕਈ ਕੋਟ ਵੇਦ ਕੇ ਸਰੋਤੇ, ਕਈ ਕੋਟ ਤਪੀਸਰ ਹੋਤੇ। ਅਤੇ ਕਈ ਕਰੋੜਾਂ ਹੀ ਜਿਹੜੇ ਉਹ ਵੇਦ ਦੇ ਗਿਆਨ ਨੂੰ ਸਮਝਣ ਵਾਲੇ ਹੋ ਗਏ, ਜਾਂ ਸਮਝ ਰਹੇ ਹਨ ਜਾਂ ਸਮਝ ਕੇ ਦੂਸਰਿਆਂ ਨੂੰ ਸਮਝਾ ਰਹੇ ਹਨ ਵੇਦ ਦੇ ਗਿਆਨ ਨੂੰ। ਹੁਣ ਉਹ ਵੇਦ ਕੇ ਸਰੋਤੇ ਹੈਗੇ। ਅਤੇ ਕਰੋੜਾਂ ਹੀ ਐਸੇ ਜਿਹੜੇ ਉਹ ਤਪੀਸਰ ਬਣੇ, ਆਪਣੇ ਹਿਸਾਬ ਨਾਲ ਤਪੱਸਿਆਵਾਂ ਵੀ ਕਰਦੇ ਹਨ। ਅਤੇ ਕੋਈ ਪੁੱਠਾ ਲਟਕ ਰਿਹਾ ਹੈ, ਕੋਈ ਧੂਣਾ ਬਾਲ ਕੇ ਕਰ ਰਿਹਾ ਹੈ, ਕੋਈ ਧਿਆਨ ਲਾ ਕੇ ਕਰ ਰਿਹਾ ਹੈਗਾ। ਇਸ ਤਰ੍ਹਾਂ ਉਹ ਆਪਣੇ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਪਰ ਮਨ ਜਿਹੜਾ ਕਾਬੂ ਇਹ ਇਸ ਤਰ੍ਹਾਂ ਨਹੀਂ ਹੋਣਾ, ਕਿਉਂਕਿ ਗੁਰਬਾਣੀ ਦਾ ਵਚਨ ਹੈ, ਗਿਆਨ ਕਾ ਬੱਧਾ ਮਨ ਰਹਿ, ਗੁਰ ਬਿਨ ਗਿਆਨ ਨਾ ਹੋਏ।
ਕਿ ਮਨ ਸਿਰਫ ਗਿਆਨ ਨਾਲ ਬੰਨ੍ਹਿਆ ਜਾ ਸਕਦਾ ਹੈ, ਹੋਰ ਕੋਈ ਤਰੀਕਾ ਨਹੀਂ ਹੈਗਾ ਇਹਨੂੰ ਕਾਬੂ ਕਰਨ ਦਾ। ਪਰ ਉਹ ਆਪਣੇ ਆਪਣੇ ਤਰੀਕੇ ਨਾਲ ਕਰ ਰਹੇ ਹਨ। ਕਰੋੜਾਂ ਹੀ ਇਹੋ ਜਿਹੇ ਹਨ। ਕਈ ਕੋਟ ਆਤਮ ਧਿਆਨ ਧਾਰੈ, ਕਈ ਕੋਟ ਕਬ ਕਾਬ ਵਿਚਾਰੈ। ਅਤੇ ਕਰੋੜਾਂ ਹੀ ਜਿਹੜੇ ਹਨ ਉਹ ਆਪਣੀ ਆਤਮਾ ਵਿੱਚ ਧਿਆਨ ਰੱਖਦੇ ਹਨ, ਭਾਵ ਆਪਣੇ ਮੂਲ ਵਿੱਚ ਧਿਆਨ ਰੱਖਦੇ ਹਨ। ਜੇ ਮੂਲ ਵਿੱਚ ਧਿਆਨ ਰੱਖਾਂਗੇ ਤਾਂ ਮੂਲ ਆਲਰੇਡੀ ਜਿਹੜਾ ਹੈਗਾ ਉਹ ਸ਼ਬਦ ਨਾਲ ਜੁੜਿਆ, ਉਹ ਆਲਰੇਡੀ ਹੁਕਮ ਵਿੱਚ ਹੈ। ਅਤੇ ਜੇ ਉਹ ਹੁਕਮ ਵਿੱਚ ਹੈ ਤਾਂ ਆਪਾਂ ਵੀ ਹੁਕਮ ਵਿੱਚ ਹੀ ਹੋਵਾਂਗੇ। ਇਸ ਤਰ੍ਹਾਂ ਉਹ ਆਪਣੀ ਆਤਮਾ ਦਾ ਧਿਆਨ ਧਰ ਕੇ ਰੱਖਦੇ ਹਨ, ਭਾਵ ਆਪਣੀ ਆਤਮਾ ਨੂੰ ਸਮਝਦੇ ਰਹਿੰਦੇ ਹਨ। ਅਤੇ ਇਸ ਤਰ੍ਹਾਂ ਉਹ ਆਤਮ ਧਿਆਨ ਧਾਰੀ ਵੀ ਕਰੋੜਾਂ ਹੀ ਹੈਗੇ। ਅਤੇ ਕਈ ਕੋਟ ਜਿਹੜੇ ਹੈਗੇ, ਕਰੋੜਾਂ ਹੀ ਇਹੋ ਜਿਹੇ ਹੈਗੇ, ਉਹ ਕਵੀ ਹੈਗੇ, ਉਹ ਕਵਿਤਾ ਉਚਾਰਨ ਕਰ ਰਹੇ ਹਨ ਆਪਣੀ ਮਨ ਦੀ ਮੱਤ ਦੇ ਹਿਸਾਬ ਨਾਲ। ਇਸ ਤਰ੍ਹਾਂ ਦੇ ਵੀ ਕਰੋੜਾਂ ਹੀ ਹਨ। ਕਈ ਕੋਟ ਨਵਤਨ ਨਾਮ ਧਿਆਵੈ, ਨਾਨਕ ਕਰਤੇ ਕਾ ਅੰਤ ਨਾ ਪਾਵੈ। ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਉਹ ਨਵੇਂ ਤੋਂ ਨਵੇਂ ਤੈਨੂੰ ਨਾਮ ਦੇ ਰਹੇ ਹਨ, ਨਵੇਂ ਤੋਂ ਨਵੇਂ ਗਿਆਨ ਦੀ ਗੱਲ ਕਰਦੇ ਹਨ ਕਿ ਤੈਨੂੰ ਇਸ ਤਰੀਕੇ ਨਾਲ ਪਾਇਆ ਜਾ ਸਕਦਾ ਹੈ, ਤੈਨੂੰ ਇਸ ਤਰੀਕੇ ਨਾਲ ਪਾਇਆ ਜਾ ਸਕਦਾ ਹੈ। ਉਹ ਆਪਣੇ ਵੱਖਰੇ ਵੱਖਰੇ ਤਰੀਕੇ ਖੋਜ ਰਹੇ ਹਨ ਜਾਂ ਖੋਜਦੇ ਹਨ, ਨਵੇਂ ਤੋਂ ਨਵਾਂ ਨਾਮ ਦੀ ਗੱਲ ਕਰਦੇ ਹਨ। ਅੱਗੇ ਸਤਿਗੁਰੂ ਜੀ ਵਿਖਿਆਨ ਕਰਦੇ ਹਨ ਆਖਰੀ ਬੰਦ ਵਿੱਚ, ਨਾਨਕ ਕਰਤੇ ਕਾ ਅੰਤ ਨਾ ਪਾਵੈ। ਨਾਨਕ ਜੀ ਕਹਿੰਦੇ ਹਨ ਪਰ ਇਹਨਾਂ ਤਰੀਕਿਆਂ ਦੇ ਨਾਲ ਵੀ ਜਿਹੜਾ ਉਹ ਕਰਤਾ ਹੈ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਜਿਵੇਂ ਕਿ ਗੁਰਬਾਣੀ ਦਾ ਵਚਨ ਆਇਆ ਹੈ, ਅੰਤ ਕੋ ਚਾਹਨ ਜੋ ਗਏ, ਆਏ ਅੰਤ ਗਵਾਏ। ਕਿ ਜਿਹੜੇ ਉਹਦਾ ਅੰਤ ਲੱਭਣ ਗਏ ਆ ਉਹਨਾਂ ਨੂੰ ਅੰਤ ਨਹੀਂ ਲੱਭਿਆ, ਉਹ ਆਪ ਹੀ ਖੱਪ ਖੁਆਰ ਹੋ ਕੇ ਵਾਪਸ ਆ ਗਏ ਹਨ। ਇਸ ਕਰਕੇ ਪਰ ਇਸ ਤਰੀਕੇ ਨਾਲ ਕਈ ਇੱਦਾਂ ਹੀ ਲੱਗੇ ਹੋਏ ਹਨ ਕਿ ਕਰਤੇ ਦਾ ਅੰਤ ਲੱਭਦਾ ਵੀ ਹੈ। ਪਰ ਗੁਰਬਾਣੀ ਦਾ ਬਚਨ ਹੁੰਦਾ, ਪਿਤਾ ਕਿਆ ਜਨਮ ਕਿਆ ਜਾਣੇ ਪੂਤ, ਸਗਲ ਪਰੋਈ ਆਪਣੇ ਸੂਤ। ਹੁਣ ਜੇ ਕੋਈ ਬੱਚਾ ਆਪਣੇ ਪਿਓ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰੇ ਤਾਂ ਉਹ ਨਹੀਂ ਜਾਣ ਸਕਦਾ, ਕਿਉਂਕਿ ਉਹਦਾ ਜਿਹੜਾ ਗਿਆਨ ਉਹਦੇ ਪਿਓ ਨੂੰ ਗਾਹਾਂ ਬਾਬੇ ਨੂੰ ਤਾਂ ਹੋ ਸਕਦਾ ਹੈ, ਪਰ ਉਹ ਬੱਚੇ ਨੂੰ ਨਹੀਂ ਹੋ ਸਕਦਾ ਕਿ ਉਹ ਕਿਹੜੇ ਕਿਹੜੇ ਅਵਸਥਾਵਾਂ ਵਿੱਚੋਂ ਨਿਕਲਿਆ ਹੈਗਾ। ਅਤੇ ਇਸ ਕਰਕੇ ਜਿਹੜਾ ਹੈਗਾ ਕਰਤੇ ਦਾ ਅੰਤ ਜਿਹੜਾ ਹੈਗਾ ਉਹ ਪਾਇਆ ਨਹੀਂ ਜਾ ਸਕਦਾ। ਇਸੇ ਤਰ੍ਹਾਂ ਜਿਹੜਾ ਸ਼ਬਦ ਗੁਰੂ ਹੈਗਾ, ਜਿਹੜਾ ਬ੍ਰਹਮ ਹੈਗਾ, ਉਹ ਜਦੋਂ ਪੂਰਨ ਬ੍ਰਹਮ ਹੁੰਦਾ ਹੈ ਅਤੇ ਫਿਰ ਉਹ ਜਦੋਂ ਸ਼ਬਦ ਨਾਲ ਜੁੜਦਾ ਹੈਗਾ, ਗੁਰ ਸ਼ਬਦ ਸਮਾਵੇ ਅਵਰ ਨਾ ਜਾਣੇ ਕੋਈ, ਅਤੇ ਉਹਨੂੰ ਜਿਹੜਾ ਅਸਲ ਆਪਣੇ ਮੂਲ ਦਾ ਗਿਆਨ ਜਿਹੜਾ ਹੈਗਾ ਉਹ ਹੁਕਮ ਨਾਲ ਜੁੜ ਕੇ ਹੁੰਦਾ ਹੈ, ਸ਼ਬਦ ਗੁਰੂ ਤੋਂ ਹੁੰਦਾ ਹੈ। ਇਸ ਤਰ੍ਹਾਂ ਇਹਦਾ ਮਤਲਬ ਹੈ ਕਿ ਪਿਤਾ ਕਿਆ ਜਨਮ ਕਿਆ ਜਾਣੇ ਪੂਤ, ਕਿ ਜੇ ਪਿਤਾ ਨੂੰ ਜਾਣਨਾ ਹੈਗਾ ਕਿ ਪਿਤਾ ਦੇ ਜਨਮ, ਪਿਤਾ ਹੁਣ ਇੱਥੇ ਹਰ ਜੀਓ ਮਾਤਾ, ਹਰ ਜੀਓ ਪਿਤਾ, ਇੱਥੇ ਹਰ ਜੀਓ ਨੂੰ ਹੀ ਮਾਤਾ, ਹਰ ਜੀਓ ਨੂੰ ਪਿਤਾ ਕਿਹਾ ਗਿਆ ਹੈ। ਸੰਸਾਰੀ ਮਾਤ ਪਿਤਾ ਨੂੰ ਗੁਰਬਾਣੀ ਨਹੀਂ ਮੰਨਦੀ ਹੈਗੀ ਹੈ। ਗੁਰਬਾਣੀ ਦਾ ਵਚਨ ਹੈ, ਕਾਕੂ ਮਾਈ ਕਾਕੂ ਬਾਪ, ਨਾਮ ਤਰੀਕ ਝੂਠੇ ਸਭ ਸਾਖ। ਅਤੇ ਇੱਥੇ ਕੌਣ ਕਿਸੇ ਦਾ ਮਾਂ, ਕੌਣ ਕਿਸੇ ਦਾ ਪਿਓ ਹੈ। ਇਹ ਤਾਂ ਸਿਰਫ ਸਰੀਰਾਂ ਨੂੰ ਨਾਮ ਦਿੱਤੇ ਗਏ ਹੈਗੇ ਆ ਇਸ ਸਿਸਟਮ ਨੂੰ ਚਲਾਉਣ ਦੇ ਲਈ, ਗਿਆਨ ਨੂੰ ਅੱਗੇ ਤੋਂ ਅੱਗੇ ਵਧਾਉਣ ਦੇ ਲਈ। ਕਈ ਕੋਟ ਭੈ ਅਭਿਮਾਨੀ, ਕਈ ਕੋਟ ਅੰਧ ਗਿਆਨੀ। ਹੁਣ ਕਰੋੜਾਂ ਹੀ ਜਿਹੜੇ ਹਨ ਅਭਿਮਾਨੀ ਭਾਵ ਹੰਕਾਰੀ ਹਨ, ਅਤੇ ਕਰੋੜਾਂ ਹੀ ਜਿਹੜੇ ਹਨ ਅੰਧ ਗਿਆਨੀ। ਅੰਧ ਦਾ ਮਤਲਬ ਹੈਗਾ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੰਧੇ ਇਹ ਨ ਆਖੀਨ ਜਿਨ ਮੁਖ ਲੋਇਣ ਨਾਹੀ, ਅੰਧੇ ਸਈ ਨਾਨਕਾ ਜੇ ਖਸਮੋਂ ਕੁੱਥੇ ਜਾਏ। ਹੁਣ ਜਿਹੜੇ ਖਸਮ ਜਿਹੜਾ ਸੱਚ ਨੂੰ ਤਾਂ ਜਾਣਦੇ ਨਹੀਂ ਹੈ, ਪਰ ਆਪਣੇ ਹਿਸਾਬ ਨਾਲ ਇਹ ਵਿਖਿਆਨ ਕਰੀ ਜਾਂਦੇ ਹਨ, ਇਹਨਾਂ ਨੂੰ ਅੰਧ ਗਿਆਨੀ ਕਿਹਾ ਗਿਆ ਹੈ। ਹੁਣ ਇਸ ਤਰ੍ਹਾਂ ਦੇ ਵੀ ਕਰੋੜਾਂ ਹੀ ਹਨ। ਕਈ ਕੋਟ ਕ੍ਰਿਪਨ ਕਠੋਰ, ਕਈ ਕੋਟ ਅਭਿਗ ਆਤਮ ਨਿਕੋਰ। ਅਤੇ ਕਰੋੜਾਂ ਹੀ ਹਨ ਜਿਹੜੇ ਉਹਨਾਂ ਨੂੰ ਗਿਆਨ ਤਾਂ ਹੁੰਦਾ ਹੈ ਸੰਸਾਰੀ, ਰਾਈਟ, ਪਰ ਉਹ ਦੂਸਰੇ ਨੂੰ ਦੱਸਣਾ ਨਹੀਂ ਚਾਹੁੰਦੇ, ਇਸ ਕਰਕੇ ਉਹਨਾਂ ਨੂੰ ਕਿਰਪਨ ਕਿਹਾ ਗਿਆ ਹੈ। ਕਿਰਪਨ ਦਾ ਮਤਲਬ ਕੰਜੂਸ। ਕੰਜੂਸ ਜਿਵੇਂ ਆਪਣਾ ਪੈਸਾ ਕਿਸੇ ਨੂੰ ਦੇ ਕੇ ਨਹੀਂ ਖੁਸ਼, ਭਾਵੇਂ ਸੜ ਜਾਵੇ ਇੱਦਾਂ ਪਿਆ ਬਾਅਦ ਚੜ੍ਹਾਈ ਕਰ ਜਾਏ। ਇਸੇ ਤਰ੍ਹਾਂ ਕੁਛ ਜਿਹੜੇ ਸੰਸਾਰੀ ਜਿਹੜੇ ਸੰਤ ਹੈਗੇ, ਜਿਵੇਂ ਸੋ ਕਾਲਡ ਸੰਤ ਹੈਗੇ ਆ, ਇਹਨਾਂ ਨੂੰ ਜਿਹੜਾ ਥੋੜ੍ਹਾ ਬਹੁਤਾ ਵੀ ਗਿਆਨ ਹੈਗਾ ਗਾਹਾਂ ਚੇਲਿਆਂ ਨੂੰ ਦੱਸਦੇ ਨਹੀਂ ਹੈਗੇ। ਇਸ ਤਰ੍ਹਾਂ ਇਹ ਕ੍ਰਿਪਨ ਕਠੋਰ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਆਇਆ ਹੈ, ਚਿੱਟੇ ਜਿਨਕੇ ਕੱਪੜੇ ਮੈਲੇ ਚਿੱਤ ਕਠੋਰ ਜਿਓ, ਤਿੰਨ ਮੁਖ ਨਾਮ ਨਾ ਉਚਰੇ ਸੇ ਪਸ਼ੂਆ ਸੇ ਢੋਰ ਜਿਓ। ਕਿ ਉਹਨਾਂ ਦੇ ਮੁਖ ਤੋਂ ਸੱਚ ਦਾ ਗਿਆਨ ਤਾਂ ਨਿਕਲਦਾ ਨਹੀਂ, ਉਹ ਪਸ਼ੂਆ ਦੇ ਢੋਰ ਦੇ ਬਰਾਬਰ ਹੈਗੇ। ਹੁਣ ਇਹੋ ਜਿਹੇ ਇਹਨਾਂ ਨੂੰ ਕ੍ਰਿਪਨ ਕਠੋਰ ਕਿਹਾ ਗਿਆ ਹੈਗਾ।
ਤੇ ਕਰੋੜਾਂ ਹੀ ਜਿਹੜੇ ਹਨ ਉਹ ਅਭਿੱਗ ਆਤਮ ਨਿਕੋਰ ਮਤਲਬ ਆਤਮਾ ਦਾ ਗਿਆਨ ਨਹੀਂ ਲੈਂਦੇ। ਜਿਵੇਂ ਮਨਮੁੱਖ ਪੱਥਰ ਸੈਲ ਭੇਜਣ ਭਿੱਜਈ। ਜਿਹੜਾ ਮਨਮੁੱਖ ਹੁੰਦਾ ਹੈ ਉਹ ਪੱਥਰ ਦੀ ਵਾਂਗ ਹੁੰਦਾ, ਜਿਵੇਂ ਪੱਥਰ 'ਤੇ ਪਾਣੀ ਪਾਈ ਜਾਓ ਉਹਦਾ ਪੱਥਰ ਨੂੰ ਕੋਈ ਫਰਕ ਨਹੀਂ ਪੈਂਦਾ। ਇਸੇ ਤਰ੍ਹਾਂ ਜਿਹੜੇ ਹੈਗੇ ਇੱਦਾਂ ਦੇ ਵੀ ਕਰੋੜਾਂ ਹੀ ਹਨ ਜਿਹੜੇ ਉਹ ਅਭਿੱਗ ਆਤਮ ਨਿਕੋਰ ਭਾਵ ਆਤਮਾ ਦਾ ਗਿਆਨ ਲੈਂਦੇ ਹੀ ਨਹੀਂ ਹੈਗੇ, ਸੰਸਾਰ ਵਿੱਚ ਖਪਖੁਆਰ ਹੋ ਕੇ ਹੀ ਮਰ ਜਾਂਦੇ ਹਨ। ਕਈ ਕੋਟ ਪਰ ਦਰਬ ਕੋ ਹਿਰੇ, ਕਈ ਕੋਟ ਪਰ ਦੁੱਖ ਨਾ ਕਰੇ। ਕਰੋੜਾਂ ਹੀ ਜੀਵ ਇਹੋ ਜਿਹੇ ਹਨ ਉਹ ਜਿਹੜੇ ਦੂਸਰਿਆਂ ਦੇ ਧਨ ਨੂੰ ਹੜੱਪਣ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਹਨ ਕਿ ਦੂਸਰੇ ਦਾ ਧਨ ਖੋਹ ਲਈਏ, ਅਤੇ ਕਰੋੜਾਂ ਹੀ ਇਹੋ ਜਿਹੇ ਹਨ ਅਤੇ ਉਹ ਦੂਸਰਿਆਂ ਨੂੰ ਦੁੱਖ ਦੇਣ ਵਿੱਚ ਲੱਗੇ ਰਹਿੰਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਦੂਸਰਿਆਂ ਨੂੰ ਕਸ਼ਟ ਪਹੁੰਚਾਇਆ ਜਾਵੇ। ਕਈ ਕੋਟ ਮਾਇਆ ਸ਼ਰਮ ਮਾਹੇ, ਕਈ ਕੋਟ ਪਰਦੇਸ ਭਰਮਾਵੈ। ਅਤੇ ਕਰੋੜਾਂ ਹੀ ਇਹੋ ਜਿਹੇ ਹੈਗੇ ਆ ਉਹ ਮਾਇਆ ਇਕੱਠੀ ਕਰਨ ਦੇ ਵਿੱਚ ਇਹ ਲੱਗੇ ਰਹਿੰਦੇ ਹਨ, ਉਹਦੇ ਲਈ ਬੜੀ ਸਖਤ ਮਿਹਨਤ ਕਰਦੇ ਹਨ। ਅਤੇ ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਉਹ ਪਰਦੇਸਾਂ ਵਿੱਚ ਭਰਮਦੇ ਰਹਿੰਦੇ ਹਨ, ਜਾਂ ਕਹਿ ਲਓ ਕਿ ਆਪਣੇ ਜਿੱਥੇ ਰਹਿੰਦੇ ਉਹ ਜਗ੍ਹਾ ਨੂੰ ਛੱਡ ਕੇ ਕਿਸੇ ਦੂਸਰੀ ਜਗ੍ਹਾ 'ਤੇ ਚਲੇ ਜਾਂਦੇ ਹਨ, ਮਾਇਆ ਲਈ ਚਲੇ ਜਾਂਦੇ ਹਨ। ਇਸ ਤਰ੍ਹਾਂ ਉਹ ਭਰਮਦੇ ਰਹਿੰਦੇ ਹਨ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਕਰਤੇ ਕੀ ਜਾਣੇ ਕਰਤਾ ਰਚਨਾ। ਹੁਣ ਜਿੱਥੇ ਜਿੱਥੇ ਕਿਸੇ ਨੂੰ ਲਾਇਆ ਹੈ ਉਹ ਉਸੇ ਪਾਸੇ ਲੱਗਿਆ ਹੈ। ਇਸ ਕਰਕੇ ਜਿਹੜੀ ਕਰਤੇ ਦੀ ਰਚਨਾ ਸਿਰਫ ਕਰਤਾ ਹੀ ਜਾਣਦਾ ਹੈਗਾ। ਹੁਣ ਗੁਰਬਾਣੀ ਵਿੱਚ ਕਰਤੇ ਸ਼ਬਦ ਦੀ ਵੀ ਵਿਆਖਿਆ ਆਈ ਹੈ। ਕਾਰਨ ਕਰਤਾ ਜੋ ਕਰੇ ਸੋਈ ਹੈ ਕਰਨਾ, ਜੇ ਸੋ ਤਾਵੈ ਪ੍ਰਾਣੀਆਂ ਪਾਵੈ ਧੁਰ ਲੈਣਾ। ਵੀ ਜਿਹੜਾ ਕਰਤਾ ਆਪਣਾ ਜਿਹੜਾ ਅਮੂਲ ਹੈਗਾ, ਜਿਹੜੀ ਉਹਦੇ ਅੰਦਰ ਇੱਛਾ ਹੁੰਦੀ ਆ ਉਹ ਹੀ ਹੁੰਦਾ ਹੈਗਾ। ਜੇ ਉਹਦੀ ਸੱਚ ਦੇ ਗਿਆਨ ਦੀ ਲੈਣ ਦੀ ਇੱਛਾ ਹੈ ਤਾਂ ਉਹ ਸੱਚ ਦਾ ਗਿਆਨ ਲਏਗਾ, ਅਤੇ ਜੇ ਉਹਦਾ ਘੁੰਮਣ ਦੀ ਇੱਛਾ ਹੋਊਗੀ, ਕਿਉਂਕਿ ਜਿਹੜਾ ਇੱਛਾ ਪੂਰਕ ਸਰਬ ਸੁਖ ਦਾਤਾ, ਜਾ ਕੇ ਵਸ ਹੈ ਕਾਮ ਤੇ ਨਾ। ਤੂੰ ਐਸਾ ਹਰ ਧਿਆਈਏ ਮੇਰੇ ਜੀੜੇ, ਜਿਤ ਸਰਬ ਸੁਖ ਪਾਵੈ ਮੇਰੇ ਮਨ। ਕਿ ਇੱਛਾ ਪਰਮੇਸ਼ਰ ਤਾਂ ਇੱਛਾ ਪੂਰਕ ਹੈ, ਜਿੱਦਾਂ ਦੀ ਇਹਦੀ ਇੱਛਾ ਹੁੰਦੀ ਉਹ ਪੂਰੀਆਂ ਕਰਦਾ ਹੈਗਾ। ਕਿਉਂਕਿ ਜਿਹੜਾ ਮੂਲ ਹੈਗਾ ਉਹ ਆਜ਼ਾਦ ਹੈਗਾ, ਚਾਹੇ ਉਹ ਸੱਚ ਦਾ ਗਿਆਨ ਲੈ ਲਵੇ ਚਾਹੇ ਨਾ ਲਵੇ, ਇਹ ਉਹਦੇ 'ਤੇ ਗੱਲ ਖੜੀ ਹੈਗੀ ਆ। ਕਿਉਂਕਿ ਗੁਰਬਾਣੀ ਦਾ ਵਾਕ ਆਉਂਦਾ, ਅੰਤ ਨਵੇੜਾ ਤੇਰੇ ਜੀ ਪੈ ਲੀਜੇ। ਹੁਣ ਜਿਹੜਾ ਅੰਤ ਨਵੇੜਾ ਤੇ ਤੇਰੇ ਜਿਹੜਾ ਮੂਲ ਹੈਗਾ ਉਹ ਤੋਂ ਹੀ ਲਿਆ ਜਾਣਾ ਹੈਗਾ, ਅਤੇ ਉਹ ਮੂਲ ਦਾ ਹੀ ਧਿਆਨ ਤੂੰ ਹੈਗਾ। ਇਸ ਕਰਕੇ ਜਿੱਥੇ ਉਹਨੇ ਆਪਣਾ ਧਿਆਨ ਲਾਇਆ, ਜਿੱਥੇ ਜਿੱਥੇ ਕਿਸੇ ਨੂੰ ਉੱਥੇ ਲੱਗਿਆ ਹੋਇਆ ਹੈਗਾ। ਇਸ ਕਰਕੇ ਜਿਹੜੀ ਕਰਤੇ ਦੀ ਰਚਨਾ ਉਹ ਕਰਤਾ ਹੀ ਜਾਣਦਾ ਹੈਗਾ। ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜੇ ਰਸ ਭੋਗੀ। ਕਰੋੜਾਂ ਹੀ ਹੈਗੇ ਜਿਹੜੇ ਸੱਚ ਨੂੰ ਸਮਝਣ ਵਿੱਚ ਯਤਨ ਕਰਦੇ ਹਨ, ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਨ। ਉਹ ਜਿਹੜਾ ਸਿੱਧ ਜਤੀ ਜੋਗੀ ਜਿਹੜਾ ਪੋਜ਼ੀਟਿਵ ਗਿਆਨ ਲੈਣ ਲਈ ਕੋਸ਼ਿਸ਼ ਹਨ, ਉਹ ਰਸ ਭੋਗਣ ਵਿੱਚ ਲੱਗੇ ਹਨ। ਹੁਣ ਜਿਹੜੇ ਸੱਚ ਨੂੰ ਸਮਝਣ ਵਿੱਚ ਲੱਗੇ ਉਹ ਪੋਜ਼ੀਟਿਵ ਵਾਲੇ ਹਨ, ਪਰ ਜਿਹੜੇ ਸੰਸਾਰੀ ਰਸਾਂ ਕਸਾਂ ਵਿੱਚ ਫਸੇ ਹਨ ਉਹ ਰਸ ਭੋਗੀ ਹਨ। ਉਹਨਾਂ ਨੂੰ ਰਸ ਭੋਗੀ ਇਹੋ ਜਿਹੇ ਵੀ ਕਹਿੰਦੇ ਕਰੋੜਾਂ ਹੀ ਹਨ। ਕਈ ਕੋਟ ਪੰਖੀ ਸਰਪ ਉਪਾਏ, ਕਈ ਕੋਟ ਪਾਥਰ ਬਿਰਖ ਨਿਪਜਾਏ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਕਰੋੜਾਂ ਹੀ ਪੰਖੀ ਅਤੇ ਸਰਪ ਉਪਾਏ ਹੈਗੇ ਆ, ਪੈਦਾ ਕੀਤੇ ਆ, ਅਤੇ ਕਰੋੜਾਂ ਹੀ ਜਿਹੜੇ ਪਾਥਰ ਬਿਰਖ ਨਿਪਜਾਏ। ਹੁਣ ਇੱਥੇ ਪੰਛੀਆਂ ਦੀ ਜਾਂ ਸੱਪਾਂ ਦੀ ਗੱਲ ਨਹੀਂ ਹੈਗੀ, ਇੱਥੇ ਗੱਲ ਹੈਗੀ ਕਿ ਕਈ ਜਿਹੜੇ ਗੁਰੂ ਹੈਗੇ ਉਹ ਪੰਖੀ ਹੈ। ਜਿਹੜੇ ਕਬੀਰ ਮਨ ਪੰਖੀ ਭਇਓ ਉੱਡ ਉੱਡ ਦੋ ਦਿਸ ਜਾਏ। ਹੁਣ ਜਿਹੜੇ ਸੰਤਾਂ ਦਾ ਮਨ ਜਿਹੜਾ ਹੈਗਾ ਨਾ ਉਹ ਪੰਛੀ ਵਗੇ, ਕੋਈ ਸੂਰਜ 'ਤੇ ਜਾਣ ਦੀ ਗੱਲ ਕਰਦਾ, ਕੋਈ ਚੰਦ 'ਤੇ ਜਾਣ ਦੀ ਗੱਲ ਕਰਦਾ, ਕੋਈ ਹਵਾ ਵਿੱਚ ਉਡਣ ਦੀਆਂ ਗੱਲਾਂ ਕਰਦਾ ਹੈਗਾ। ਇਹੋ ਜਿਹੇ ਜਿਹੜੇ ਹਨ ਇਹ ਸਾਰੇ ਪੰਖੀ ਹਨ, ਅਤੇ ਜਿਹੜੇ ਇਹਨਾਂ ਦੇ ਚੇਲੇ ਉਹ ਸੱਪ ਹਨ। ਹੁਣ ਜਿਹੜੇ ਚੇਲੇ ਹੁੰਦੇ ਆ ਉਹਨਾਂ ਦਾ ਧਿਆਨ ਤਾਂ ਗੁਰੂ 'ਚ ਹੁੰਦਾ ਕਿ ਕਾਹਦੇ ਇਹਨੂੰ ਆਪਾਂ ਟਪਕਾਈਏ, ਤਾਂ ਆਪਾਂ ਜਿਹੜੀ ਗੁਰੂ ਦੀ ਸਾਰੀ ਜਾਇਦਾਦ ਹੈਗੀ ਆ, ਗੁਰਦੁਆਰਾ ਹੈਗਾ, ਗੱਡੀਆਂ, ਸਾਰਾ ਕੁਛ ਇਹਨੂੰ ਕਿਵੇਂ ਹੜੱਪ ਲਈਏ। ਇਸ ਤਰ੍ਹਾਂ ਦੇ ਵੀ ਕਰੋੜਾਂ ਹੀ ਪੰਖੀ ਜਿਹੜੇ ਗੁਰੂ ਹੈਗੇ ਆ, ਆਪ ਖੁਦਰੇ ਬਣੇ ਹੋਏ ਗੁਰੂ,
ਤੇ ਕਰੋੜਾਂ ਹੀ ਉਹਨਾਂ ਦੇ ਗਾਂ ਚੇਲੇ ਹੈਗੇ ਆ। ਇਸ ਤਰ੍ਹਾਂ ਇਹਨਾਂ ਨੂੰ ਪੰਖੀ ਸਰਪ ਨਾਲ ਸੰਗਿਆ ਦਿੱਤੀ ਗਈ ਹੈ। ਅਤੇ ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਪਾਥਰ ਬਿਰਖ ਹਨ। ਇਹ ਪਾਥਰ ਬਿਰਖ ਉਹਨਾਂ ਨੂੰ ਕਿਹਾ ਗਿਆ ਹੈ, ਜਿਵੇਂ ਗੁਰੂ ਨਾਨਕ ਦੇਵ ਜੀ ਦੇ ਟਾਈਮ 'ਤੇ ਸ੍ਰੀ ਚੰਦ ਹੈਗਾ, ਲక్ష్ਮੀ ਦਾਸ ਹੈਗਾ। ਘਰ ਵਿੱਚ ਗਿਆਨ ਹੋਵੇ ਨਾ ਲਵੇ ਤਾਂ ਇਦੋਂ ਵੱਡਾ ਪੱਥਰ ਕੌਣ ਹੋ ਸਕਦਾ ਹੈਗਾ। ਉਹਨਾਂ ਦੇ ਮਨ ਪੱਥਰ ਹੀ ਸੀਗੇ। ਫਿਰ ਪੱਥਰ ਤਾਂ ਇੱਕ ਪਾਸੇ ਦੀ ਦੂਸਰੇ ਪਾਸੇ ਉਹਨਾਂ ਨੇ ਸੰਗਤਾਂ ਜਿਹੜੀਆਂ ਆਪਣੇ ਨਾਲ ਜੋੜੀਆਂ। ਸੱਚ ਨਾਲ ਲੋਕ ਨਾ ਜੁੜਨ, ਆਪਣੀਆਂ ਵੱਖਰੀਆਂ ਕਰਾਮਾਤਾਂ ਦੀਆਂ ਕਹਾਣੀਆਂ ਜੋੜੀਆਂ। ਫਿਰ ਬਾਬਾ ਲక్ష్ਮੀ ਦਾਸ ਨੇ ਬਾਂਹ ਇੱਦਾਂ ਕਰ ਲਈ ਸੀ, ਬਾਬਾ ਸ੍ਰੀ ਚੰਦ ਨੇ ਇਹ ਕੀਤਾ ਸੀ। ਇਹ ਸਭ ਝੂਠ ਲਿਖਿਆ ਗਿਆ ਹੈ। ਇਹ ਸੱਚ ਦੇ ਵਿੱਚ ਰੋੜੇ ਹਨ ਇਹੋ ਜਿਹੇ। ਅਤੇ ਇਸ ਤਰ੍ਹਾਂ ਦੇ ਜਿਹੜੇ ਪਾਥਰ ਬਿਰਖ ਹੈਗੇ ਉਹ ਨਿਪਜਾਏ ਦਾ ਇੱਕ ਉਪਜਾਏ ਹੁੰਦਾ, ਇੱਕ ਨਿਪਜਾਏ। ਉਪਜਾਏ ਦਾ ਮਤਲਬ ਉੱਪਰ ਚੱਕ ਲੈਣਾ, ਭਾਵ ਸੱਚ ਵੱਲ ਨੂੰ ਜਾਣਾ। ਨਿਪਜਾਏ ਦਾ ਮਤਲਬ ਪ੍ਰਹਾਰ ਕਰਕੇ ਉਹਨੂੰ ਥੱਲੇ ਧਸੋੜ ਦੇਣਾ, ਭਾਵ ਉੱਪਰਲੀਆਂ ਜੂਨਾਂ ਤੋਂ ਥੱਲੇ ਵਾਲੀਆਂ ਜੂਨਾਂ ਚੱਲ ਜਾਣਾ। ਛੋਲੇ ਵਾਲੀ ਜੂਨ ਕੋਈ ਵੀ ਹੋ ਸਕਦੀ ਹੈ। ਇਸ ਤਰ੍ਹਾਂ ਦੇ ਵੀ ਜਿਹੜੇ ਪਾਥਰ ਬਿਰਖ ਸੀਗੇ ਉਹ ਥੱਲੇ ਧਸੋੜ ਦਿੱਤੇ, ਨਿਪਜਾ ਦਿੱਤੇ। ਕਈ ਕੋਟ ਪਵਨ ਪਾਣੀ ਬੈਸੰਤਰ, ਕਈ ਕੋਟ ਦੇਸ ਭੂਮੰਡਲ। ਹੁਣ ਇੱਥੇ ਜਿਹੜਾ ਸ਼ਬਦ ਆਇਆ ਪਵਨ ਪਾਣੀ ਬੈਸੰਤਰ, ਹੁਣ ਇਹ ਨਾ ਇਹ ਪਾਣੀ ਪਵਨ ਦੀ ਗੱਲ ਹੈ ਅਤੇ ਨਾ ਪਾਣੀ ਦੀ, ਤਾਂ ਨਾ ਅੱਗ ਦੀ ਗੱਲ ਹੈਗੀ ਹੈ। ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਪੌਣ ਪਾਣੀ ਦੇ ਨਾਲ ਜੁੜ ਕੇ ਬੈਠ ਕੇ ਆਂਡੇ ਵਿੱਚ ਬੈਠ ਕੇ ਬੈਠੇ ਹੋਏ ਹਨ, ਭਾਵ ਗਿਆਨ ਲੈ ਰਹੇ ਹਨ। ਹੁਣ ਜਿਹੜਾ ਹੰਸ ਹੈਗਾ ਉਹਦੀ ਜਿਹੜੀ ਦੇਹੀ ਆਕਾਸ਼ ਹੈਗੀ ਹੈ, ਪਰ ਉਹਦਾ ਜਿਹੜਾ ਧਿਆਨ ਉਹ ਹਵਾ ਦੇ ਰਾਹੀਂ ਜਿਹੜਾ ਹੈਗਾ ਉਹ ਸੰਸਾਰ ਨਾਲ ਜੁੜਦਾ ਹੈਗਾ। ਅਤੇ ਜਿਹੜਾ ਮਨ ਹੈਗਾ ਇਹ ਪਾਣੀ ਦੇ ਨਾਲ। ਹੁਣ ਜਿਵੇਂ ਬਚਨ ਆਇਆ ਹੈ, ਬੁੱਧਕ ਸਮੁੰਦਰ ਸਲੜੇ ਕੀ ਸਾਖਿਆ, ਨਦੀ ਤਰੰਗ ਸਮਾਵੇਂਗੇ, ਸੁਣਨੇ ਸੁਣ ਮਿਲਿਆ ਸਮਦਰਸੀ, ਪਵਨ ਰੂਪ ਹੋਏ ਜਾਵੇਂਗੇ। ਭਾਵ ਜਦੋਂ ਆਪਣੀਆਂ ਇੱਛਾਵਾਂ ਤੋਂ ਇਹ ਜੀਵ ਜਿਹੜਾ ਅੱਜ ਕੱਲ੍ਹ ਉਹ ਮੂੰਹ ਮੋੜ ਲੈਂਦਾ ਹੈ, ਮਾਇਆ ਨੂੰ ਤਿਆਗ ਦਿੰਦਾ ਹੈ, ਤਾਂ ਇਹ ਪਵਨ ਰੂਪ ਹੋ ਜਾਂਦਾ ਹੈਗਾ। ਪਰ ਇਹ ਜਦੋਂ ਸੱਚਖੰਡ ਤੋਂ ਟੁੱਟਿਆ ਇਸ ਕਰਕੇ ਮਾਇਆ ਦੀ ਇੱਛਾ ਹੋਣ ਕਰਕੇ। ਹੁਣ ਪਹਿਲਾਂ ਤਾਂ ਇਹਦਾ ਸੁਣ ਵਿੱਚ ਧਿਆਨ ਸੀ, ਜਾਂ ਕਹਿ ਲਓ ਸ਼ਬਦ ਵਿੱਚ ਧਿਆਨ ਸੀ। ਜਦੋਂ ਸ਼ਬਦ ਤੋਂ ਟੁੱਟਿਆ ਇਹਦਾ ਸੁਣ ਵਿੱਚ ਸੁਣ ਸਮਾਧ ਲਾਈ ਹੈਗੀ। ਜਿਹੜਾ ਸੁਣ ਸਮਾਧ ਲਾਈ ਆ, ਸੁਣ ਸਮਾਧ ਵਾਲਾ ਫਿਰ ਗਾਹਾਂ ਹਵਾ ਨਾਲ ਜੁੜ ਕੇ ਸੰਸਾਰ ਨਾਲ ਜੁੜਿਆ ਹੋਇਆ ਹੈਗਾ। ਅਤੇ ਜਿਹੜਾ ਉਹਦਾ ਮਨ ਹੈਗਾ ਉਹ ਪਾਣੀ ਰੂਪ ਕਹਿ ਲਓ, ਪਾਣੀ ਰੂਪ ਹੈਗਾ। ਕਿਉਂਕਿ ਸਾਚੇ ਤੇ ਪਵਣਾ ਪਾਇਆ, ਪਵਣੇ ਤੇ ਜਲ ਹੋਏ। ਸੱਚ ਤੋਂ ਤਾਂ ਪਵਨ ਪੈਦਾ ਹੋਇਆ, ਭਾਵ ਮਨ ਪੈਦਾ ਹੋਇਆ। ਇਸੇ ਤਰ੍ਹਾਂ ਦੂਜੇ ਪਾਸੇ ਜਿਹੜੀ ਆਕਾਸ਼ ਹੈਗਾ ਉਹ ਸਾਚੇ ਦੀ ਦੇਹੀ ਹੈ, ਉਹ ਤੋਂ ਗਾਹਾਂ ਪੌਣ ਪੈਦਾ ਹੋਈ ਡਿਫਰੈਂਟ ਤਰੀਕਿਆਂ ਦੀ। ਉਹ ਤੋਂ ਬਾਅਦ ਫਿਰ ਗਾਹਾਂ ਪਾਣੀ ਉਹਦੇ ਵਿੱਚੋਂ ਹੀ ਪੈਦਾ ਹੋਇਆ ਹੈਗਾ। ਇਹ ਸਾਰਾ ਸੰਸਾਰ ਜਿਹੜਾ ਪਰਮੇਸ਼ਰ ਦੀ ਗਈ ਇੱਛਾ ਸ਼ਕਤੀ ਤੋਂ ਹੀ ਪੈਦਾ ਹੋਇਆ ਹੈਗਾ। ਅਤੇ ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਪਵਨ ਪਾਣੀ ਦੇ ਵਿੱਚ ਬੈਠੇ ਹਨ, ਭਰਮ ਦੇ ਆਂਡੇ ਵਿੱਚ ਬੈਠੇ ਹਨ। ਅਤੇ ਕਈ ਕੋਟ ਦੇਸ ਭੂਮੰਡਲ, ਅਤੇ ਕਰੋੜਾਂ ਹੀ ਇਹੋ ਜਿਹੇ ਹਨ ਜਿਨ੍ਹਾਂ ਦੇ ਹਿਰਦੇ ਵਿਸ਼ਾਲ ਦੇਸ ਭੂਮੰਡਲ ਵਰਗੇ ਹੋਏ। ਜਿਵੇਂ ਕਿ ਮੁਹੰਮਦ ਸਾਹਿਬ ਕਹਿ ਲਓ, ਉਹਨਾਂ ਨੇ ਸਾਰੇ ਕਿੰਨੀ ਦੁਨੀਆ ਆਪਣੇ ਮੁਸਲਿਮ ਧਰਮ ਨੂੰ ਪਿੱਛੇ ਲਾਇਆ। ਫਿਰ ਜਿਵੇਂ ਮਹਾਤਮਾ ਬੁੱਧ ਕਹਿ ਲਓ, ਮਹਾਤਮਾ ਬੁੱਧ ਦੇ ਪਿੱਛੇ ਕਿੰਨੇ ਉਹਦੇ ਅਨੁਯਾਈ ਹੋਏ ਹਨ, ਕਿੰਨੇ ਉਹਨੂੰ ਧਰਮ ਨੂੰ ਮੰਨਣ ਵਾਲੇ ਹਨ। ਅਤੇ ਉਹ ਦੇਸ ਭੂਮੰਡਲ ਵਾਲੇ ਵੀ ਕਰੋੜਾਂ ਹੀ ਹੋਏ ਹਨ, ਕਰੋੜਾਂ ਹੀ ਹਨ ਜਾਂ ਹੋਏ ਹਨ। ਕਈ ਕੋਟ ਸੱਸਿਅਰ ਸੂਰ ਨਖੱਤਰ, ਕਈ ਕੋਟ ਦੇਵ ਦਾਨਵ ਇੰਦ ਸਿਰ ਛਤਰ। ਕਰੋੜਾਂ ਹੀ ਇਹੋ ਜਿਹੇ ਹਨ ਜਿਨ੍ਹਾਂ ਦੀ ਜਿਹੜੀ ਗਿਆਨ ਹੈਗਾ ਚੰਦ ਵਰਗਾ। ਜਿਵੇਂ ਚੰਦ ਨਾਲ ਸੰਗਿਆ ਦਿੱਤੀ ਗਈ ਹੈ, ਮਤਲਬ ਜਿਵੇਂ ਚੰਦ ਦੀ ਜਿਹੜੀ ਲਾਈਟ ਹੁੰਦੀ ਉਹਨੂੰ ਕਲੀਅਰ ਨਹੀਂ ਹੁੰਦਾ, ਪਰ ਕਾਫੀ ਹੱਦ ਤੱਕ ਉਹਨੂੰ ਗਿਆਨ ਹੁੰਦਾ ਹੈ। ਉਹਨੂੰ ਇਸੇ ਕਰਕੇ ਇਹਨਾਂ ਦਾ ਸ਼ਿਵ ਜੀ ਦੇ ਨਾਲ ਚੰਦ ਦਾ ਆਉਂਦਾ ਹੈਗਾ। ਅਤੇ ਕਰੋੜਾਂ ਹੀ ਇਹੋ ਜਿਹੇ ਹਨ ਜਿਨ੍ਹਾਂ ਨੂੰ ਸੂਰਜ ਭਾਵ ਸੰਤੋਖੀਆਂ ਨੂੰ ਸੂਰਜ ਦੇ ਗਿਆਨ ਵਾਲੇ ਮੰਨੇ ਜਾਂਦੇ ਹਨ। ਨਖੱਤਰ ਅੱਗੇ ਉਹਨਾਂ ਦੇ ਗਾਂ ਜਿਹੜੇ ਚੇਲੇ ਹਨ ਉਹਨਾਂ ਨੂੰ ਨਖੱਤਰ ਕਿਹਾ ਗਿਆ ਹੈ। ਇਸੇ ਤਰ੍ਹਾਂ ਕਰੋੜਾਂ ਹੀ ਦੇਵ ਅਤੇ ਦਾਨਵ ਹੈਗੇ ਆ, ਅਤੇ ਇੰਦਰ ਹੈਗੇ ਜਿਹੜੇ ਉਹਨਾਂ ਤੋਂ ਜ਼ਿਆਦਾ ਗਿਆਨ ਰੱਖਣ ਵਾਲੇ। ਅਤੇ ਉਹਨਾਂ ਨੇ ਜਿਨ੍ਹਾਂ ਨੇ ਆਪਣੇ ਸਿਰ 'ਤੇ ਛਤਰ, ਜਿਵੇਂ ਕਿਸੇ ਦੇ ਸਿਰ 'ਤੇ ਛਤਰ ਹੁੰਦਾ ਹੈਗਾ, ਅਤੇ ਇਵੇਂ ਰਾਜਿਆਂ ਦੇ ਸਿਰ 'ਤੇ ਛਤਰ ਹੁੰਦੇ ਆ, ਇਹੋ ਜਿਹੇ ਰਾਜੇ। ਫਿਰ ਜਿਹੜੇ ਕਹਿੰਦੇ ਦੇਵਤਿਆਂ ਵਾਲੇ ਜਿਹੜੇ ਕੰਮ ਕਰਦਾ ਉਹਨੂੰ ਦੇਵਤਾ ਕਹਿੰਦੇ ਆ। ਜਿਹੜਾ ਦੇਵਤਿਆਂ ਵਾਲੇ ਕੰਮ ਨਹੀਂ ਕਰਦਾ ਹੈਗਾ
ਸੱਚ ਨੂੰ ਮੰਨਣ ਤੋਂ ਇਨਕਾਰੀ ਹੁੰਦਾ। ਜੋ ਦੇਵਤੇ ਝੂਠ ਨੂੰ ਹੀ ਸੱਚ ਬਣਾਉਣ ਦੀ ਉਹ ਨਹੀਂ ਮੰਨਦਾ, ਉਹਨੂੰ ਦਾਨਵਈ ਕਹਿ ਦਿੰਦੇ। ਦੇਵਤੇ ਦਾਨਵ ਹੈਗਾ, ਰਾਖਸ਼ਸ ਹੈਗਾ। ਸਿਰ ਛਤਰ ਵਾਲੇ ਇੰਦਰ ਭਾਵ ਜਿਹੜੇ ਵੱਡੇ ਵੱਡੇ ਗਿਆਨਵਾਨ ਹੋਏ ਹਨ, ਇਹਨਾਂ ਨੂੰ ਇੰਦਰ ਕਿਹਾ ਗਿਆ ਹੈ। ਸਗਲ ਸਮੱਗਰੀ ਆਪਣੇ ਸੂਤ ਧਾਰੈ, ਨਾਨਕ ਜਿਸ ਜਿਸ ਭਾਵ ਹੈ ਤਿਸ ਤਿਸ ਨਿਸਤਾਰੇ। ਹੁਣ ਸਾਰੀ ਸਮੱਗਰੀ ਪਰਮੇਸ਼ਰ ਨੇ ਆਪਣੇ ਸੂਤ ਵਿੱਚ ਧਾਰਨ ਕੀਤੀ ਹੋਈ ਹੈ, ਉਹਦੇ ਹੁਕਮ ਵਿੱਚ ਹੈ। ਅਤੇ ਨਾਨਕ ਜੀ ਕਹਿੰਦੇ ਹਨ ਜਿਸ ਜਿਸ ਜਿਹਨੂੰ ਜਿਹਨੂੰ ਭਾਉਂਦਾ ਹੈਗਾ, ਜਿਵੇਂ ਜਿਵੇਂ ਕਿਸੇ ਵੀ ਜੀਵ ਨੂੰ ਜਿਵੇਂ ਜਿਵੇਂ ਚੰਗਾ ਲੱਗਦਾ ਹੈਗਾ ਅਤੇ ਪਰਮੇਸ਼ਰ ਉਸੇ ਤਰੀਕੇ ਨਾਲ ਉਹਨੂੰ ਉਤਾਰਦਾ ਹੈਗਾ। ਜਿਵੇਂ ਕਿ ਆਪਾਂ ਵੀ ਬੱਚਿਆਂ ਨੂੰ ਕਈ ਵਾਰ ਉਹਨੂੰ ਕਹਿੰਦਾ ਵੀ ਤੂੰ ਚੰਗੀ ਤਰ੍ਹਾਂ ਪੜ੍ਹ ਲਿਖ ਲੈ, ਤੈਨੂੰ ਆਹ ਲੈ ਦੇਣ, ਉਹਦੀ ਇੱਛਾ ਪੂਰੀਆਂ ਕਰਦਾ। ਇਸੇ ਤਰ੍ਹਾਂ ਪਰਮੇਸ਼ਰ ਵੀ ਜੀਵਾਂ ਦੀਆਂ ਇੱਛਾ, ਜਿਵੇਂ ਉਹਨੂੰ ਕੋਈ ਗਿਆਨ ਲੈਂਦਾ ਹੈ, ਜਿਸ ਤਰੀਕੇ ਨਾਲ ਸਮਝ ਸਕਦਾ ਹੈ, ਉਹਦੀ ਇੱਛਾ ਪੂਰੀ ਕਰਕੇ ਗਾਂ ਤੋਂ ਗਾਂ ਉਹਨੂੰ ਸਮਝਾਉਂਦਾ ਹੈ। ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਣ ਸਿਮਰਤੀ ਔਰ ਸ਼ਾਸਤ। ਹੁਣ ਕਹਿੰਦੇ ਕਰੋੜਾਂ ਹੀ ਇਹੋ ਜਿਹੇ ਹਨ ਜਿਹੜਾ ਰਾਜਸ ਤਾਮਸ ਸਾਤਕ, ਇਹ 3 ਅਵਗੁਣ ਹੈ, ਪਰ ਇਹਨਾਂ ਨੂੰ ਸ਼ਾਸਤਰਾਂ ਦੇ ਵਿੱਚ ਗੁਣ ਮੰਨਿਆ ਗਿਆ ਹੈਗਾ। ਅਤੇ ਗੁਰਬਾਣੀ ਕਹਿੰਦੀ ਹੈ ਕਿ ਰਜਗੁਣ ਤਮ ਗੁਣ ਸਤਗੁਣ ਕਹੀਏ, ਇਹ ਸਭ ਤੇਰੀ ਮਾਇਆ। ਹੁਣ ਇਹ ਜਿਹੜੇ ਗੁਣ ਇਹ ਮਾਇਆ ਵਿੱਚ ਹਨ, ਅਤੇ ਇੱਦਾਂ ਦੇ ਵੀ ਕਰੋੜਾਂ ਹੀ ਲੋਕ ਹਨ ਜੋ ਇਹਨਾਂ ਨੂੰ ਗੁਣ ਮੰਨਦੇ ਹਨ। ਰਾਜਸ ਗੁਣ ਇਹ ਹੁੰਦਾ ਕਿ ਜਿਹੜਾ ਉਹ ਨਿਊਟਰਲ ਗੇਅਰ 'ਚ ਕਹਿ ਲਓ, ਉਹਨੂੰ ਚਾਹੇ ਸੱਚ ਵੱਲ ਲਾ ਲਓ, ਚਾਹੇ ਉਹਨੂੰ ਝੂਠ ਵੱਲ ਲਾ ਲਓ, ਉਹ ਕਿਸੇ ਵੀ ਤਰੀਕੇ ਨਾਲ ਲੱਗ ਸਕਦਾ ਹੈ। ਮਤਲਬ ਉਹ ਕੋਰਾ ਕਾਗਜ਼ ਹੀ ਹੁੰਦਾ, ਉਹਦੇ ਜੋ ਮਰਜ਼ੀ ਲਿਖ ਦਿਓ, ਇੱਧਰ ਚਲਾ ਲਓ ਜਾਂ ਉੱਧਰ। ਜਿਹੜਾ ਤਾਮਸੀ ਹੁੰਦਾ, ਤਾਮਸੀ ਮਤਲਬ ਜਿਹੜਾ ਹੈਗਾ ਲੋਕਾਂ ਨੂੰ, ਮਤਲਬ ਉਹਦਾ ਜਿਹੜਾ ਸੁਭਾਅ ਹੁੰਦਾ ਖਿੱਚਾ ਧੂਈ ਵਾਲਾ ਹੁੰਦਾ ਕਿ ਸਭ ਕੁਛ ਮੇਰੇ ਕੋਲ ਆ ਜਾਵੇ। ਜਿਹੜਾ ਸਾਂਤਕੀ ਬਿਰਤੀ ਹੁੰਦੀ ਹੈ, ਸਾਂਤਕੀ ਬਿਰਤੀ ਜਿਵੇਂ ਸੰਤਾਂ ਦੇ ਕਹਿ ਲਓ ਵੀ ਬਾਣੀ ਪੜ੍ਹਦੇ ਹੈਗੇ। ਹੁਣ ਬਾਣੀ ਪੜ੍ਹਨ ਦੇ ਨਾਲ ਹੀ ਆਪਣੇ ਆਪ ਨੂੰ ਇਹਦਾ ਹੀ ਹੰਕਾਰ ਹੋ ਜਾਂਦਾ ਹੈਗਾ। ਇਹ ਸਤੋ ਗੁਣ ਵਾਲੀ ਖਾਈ ਹੈਗੀ ਹੈ, ਇਹ 'ਚੋਂ ਨਿਕਲਦਾ ਵਿਰਲਾ ਇਹ ਹੈ। ਕਿਉਂਕਿ ਗੁਰਬਾਣੀ ਦਾ ਬਚਨ ਆਇਆ ਹੈ, ਭਾਉ ਭਗਤ ਭਗਵਾਨ ਸੰਗ, ਮਾਇਆ ਲਿਪਤ ਨ ਰੰਚ, ਵਿਰਲੇ ਪਾਈਏ ਨਾਨਕਾ ਜੋ ਨਾ ਰਚੇ ਪ੍ਰਪੰਚ। ਹੁਣ ਇਹ ਜਿਹੋ ਜਿਹੇ ਬਿਰਲੇ ਹੁੰਦੇ ਆ ਜਿਹੜੇ ਪ੍ਰਪੰਚ ਨਹੀਂ ਰਚਦੇ, ਨਹੀਂ ਤਾਂ ਬਹੁਤੇ ਸੰਤਾਂ ਨੇ ਆਪਣੇ ਗੁਰਦੁਆਰੇ ਬਣਾ ਲਿਆ। ਗੁਰਦੁਆਰੇ ਬਣਾਉਣ ਤੱਕ ਹੀ ਸੀਮਿਤ ਸੀਗੇ, ਵਧੀਆ ਗੱਡੀਆਂ 'ਚ ਘੁੰਮਦੇ, ਬਸ ਇੱਥੇ ਤੱਕ ਇਹਨਾਂ ਦੀ ਦੌੜ ਸੀ, ਉੱਥੇ ਤੱਕ ਇਹ ਰੁਕ ਗਏ ਹਨ। ਅਤੇ ਇਸ ਤਰ੍ਹਾਂ ਕਰੋੜਾਂ ਹੀ ਜਿਹੜੇ ਰਾਜਸ ਤਾਮਸ ਸਾਤਕ ਹਨ, ਅਤੇ ਕਰੋੜਾਂ ਹੀ ਜਿਹੜੇ ਵੇਦ ਨੂੰ ਜਿਹਨੂੰ ਵੇਦ ਦਾ ਗਿਆਨ ਉਹਨੂੰ ਵੇਦ ਕਹਿ ਦਿੰਦੇ ਹਨ। ਜੇ ਕਿਸੇ ਨੂੰ ਪੁਰਾਣਾਂ ਦਾ ਗਿਆਨ ਹੋ ਤਾਂ ਉਹਨੂੰ ਪੁਰਾਣ ਵੀ, ਕਿਉਂਕਿ ਜੇ ਕਿਸੇ ਨੇ ਪੁਰਾਣ ਪੜ੍ਹਨਾ ਤਾਂ ਉਹ ਪੁਰਾਣਾਂ ਦੀਆਂ ਬੁੱਕਾਂ ਪੜ੍ਹੂਗੀਆਂ ਤਾਂ ਮਿਲੂਗਾ। ਪਰ ਇਹ ਜਿਹੜਿਆਂ ਕੋਲ ਆਲਰੇਡੀ ਗਿਆਨ ਹੈਗਾ ਉਹਨਾਂ ਨੂੰ ਵੀ ਵੇਦ ਪੁਰਾਣ ਸਿਮਰਤ ਸ਼ਾਸਤਰ ਕਹਿ ਦਿੱਤਾ। ਜੇ ਕਿਸੇ ਕੋਲ ਸਿਮਰਤੀ ਦਾ ਗਿਆਨ ਉਹ ਸਿਮਰਤੀ ਰੂਪ ਹੀ ਹੈਗਾ, ਅਤੇ ਜੇ ਕਿਸੇ ਕੋਲ ਸ਼ਾਸਤਰ ਦਾ ਗਿਆਨ ਤਾਂ ਸ਼ਾਸਤਰਾਂ ਦਾ ਵਿਖਿਆਤਾ ਨੂੰ ਸ਼ਾਸਤਰ ਵੇਦਤਾ ਵੀ ਕਹਿੰਦੇ ਆ, ਕਹਿ ਦਿੱਤਾ ਜਾਂਦਾ ਹੈ। ਇਸ ਕਰਕੇ ਕਰੋੜਾਂ ਹੀ ਇਹੋ ਜਿਹੇ ਜਿਹਨੂੰ ਵੇਦ ਦਾ ਗਿਆਨ ਹੈ, ਕਿਸੇ ਨੂੰ ਸਿਮਰਤੀ ਦਾ ਗਿਆਨ ਹੈ, ਕਿਸੇ ਨੂੰ ਪੁਰਾਣ ਦਾ ਗਿਆਨ, ਇਸ ਤਰ੍ਹਾਂ ਦੇ ਵੀ ਕਰੋੜਾਂ ਹੀ ਹਨ। ਕਈ ਕੋਟ ਰਤਨ ਸਮੁੰਦ, ਕਈ ਕੋਟ ਨਾਨਾ ਪ੍ਰਕਾਰ ਜੰਤ। ਅਤੇ ਕਰੋੜਾਂ ਹੀ ਜਿਹੜੇ ਹਨ ਉਹ ਰਤਨਾਂ ਦੇ ਸਮੁੰਦਰ ਹਨ। ਜਿਵੇਂ ਕਿ ਮਨਮੋਹਨ ਸਿੰਘ ਕਹਿ ਲਓ, ਅਬਦੁਲ ਕਲਾਮ ਕਹਿ ਲਓ, ਜਾਂ ਹੋਰ ਗਿਆਨਵਾਨ ਜਿਨ੍ਹਾਂ ਨੇ ਖੋਜਾਂ ਕੀਤੀਆਂ ਹੈਗੀਆਂ, ਅਤੇ ਉਹਨਾਂ ਨੂੰ ਰਤਨ ਕਿਹਾ ਗਿਆ ਹੈ। ਕਿਉਂਕਿ ਰਤਨ ਇਸ ਕਰਕੇ ਗਿਆ ਗਿਆ ਕਿ ਸੰਤੋਖੀ ਉਹਨਾਂ ਨੂੰ ਜਾਂ ਸੰਤੋਖੀ ਹਨ। ਜਿਹੜਾ ਸੰਤੋਖੀ ਹੁੰਦਾ ਮਾਇਆ ਦੀ ਕੋਈ ਇੱਛਾ ਨਹੀਂ ਹੁੰਦੀ, ਤਕਰੀਬਨ ਉਹ ਹੁਕਮ ਵਿੱਚ ਹੀ ਹੁੰਦਾ ਹੈਗਾ। ਇਹੋ ਜਿਹੇ ਵੀ ਕਰੋੜਾਂ ਹੀ ਰਤਨ ਸਮੁੰਦ ਹਨ, ਰਤਨ ਹਨ। ਕਈ ਕੋਟ ਨਾਨਾ ਪ੍ਰਕਾਰ ਜੰਤ, ਅਤੇ ਹੋਰ ਵੀ ਵੱਖਰੀਆਂ ਕਿਸਮਾਂ ਦੇ ਕਰੋੜਾਂ ਹੀ ਜੀਵ ਜੰਤ ਹਨ। ਜੰਤ ਜਿਹੜਾ ਹੈਗਾ ਇੱਕ ਜੀ ਸ਼ਬਦ ਆਉਂਦਾ, ਇੱਕ ਜੰਤ ਆਉਂਦਾ ਹੈਗਾ। ਜਿਹੜਾ ਜੀ ਆ ਉਹ ਸੂਖਸ਼ਮ ਰੂਪ ਹੈਗਾ, ਜਿਹੜਾ ਜੰਤ ਆ ਉਹਦਾ ਸਰੀਰ ਹੈਗਾ। ਤੂੰ ਠਾਕੁਰ ਤੂੰ ਪੈਰਦਾਸ, ਜੀਓ ਪਿੰਡ ਸਭ ਤੇਰੀ ਰਾਸ। ਹੁਣ ਜਿਹੜਾ ਜੀਓ ਪਿੰਡ ਹੈਗਾ, ਜੀਓ ਦਾ ਮੂਲ ਹੈਗਾ, ਜੰਤ ਜਿਹੜਾ ਪਿੰਡ ਹੈਗਾ ਉਹਦਾ ਗਾਂ ਸਰੀਰ ਨੂੰ ਜੰਤ ਕਿਹਾ ਜਾਏ। ਜਿਵੇਂ ਕਿ ਗੁਰਬਾਣੀ ਦਾ ਵਚਨ ਆਉਂਦਾ ਹੈ, ਜੀ ਜੰਤ ਸਭ ਥਾਪ ਕੇ ਪੰਥ ਬਨਾਏ ਦੋ, ਝਗਰ ਪਚਾਏ ਆਪ ਮੇ ਮੋਹੇ ਨ ਚੀਨੇ ਕੋ।
ਹੁਣ ਇਹ ਪਰਮੇਸ਼ਰ ਦੀ ਖੇਲ ਹੈਗਾ। ਉਹਨੇ ਜੀਵ ਜੰਤੂ ਪੈਦਾ ਕੀਤੇ, ਇਹਨਾਂ ਵਿੱਚ ਝਗੜੇ ਪੈਦਾ ਕੀਤੇ, ਉਹਨਾਂ ਆਪਸ ਵਿੱਚ ਲੜੀ ਜਾਂਦੇ ਹਨ। ਜੇ ਕੋਈ ਇਹ ਝਗੜੇ ਨੂੰ ਨਿਪਟਾ ਲਊਗਾ ਤਾਂ ਉਹਨੂੰ ਸੱਚ ਦੀ ਸਮਝ ਆਉਣੀ ਹੈ, ਨਹੀਂ ਤਾਂ ਬਸ ਇੱਥੇ ਇਹੋ ਜਿਹਾ ਹੀ ਸਿਸਟਮ ਚੱਲਦਾ ਹੈ। ਕਿਉਂਕਿ ਇਹ ਪ੍ਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤ ਆਨ ਨਾ ਕੋਈ। ਇਹ ਪ੍ਰਪੰਚ ਜਿਹੜਾ ਹੈਗਾ ਇਹ ਪਾਰ ਬ੍ਰਹਮ ਦੀ ਲੀਲਾ ਹੀ ਹੈਗੀ ਹੈ। ਕਈ ਕੋਟ ਕੀਏ ਚਿਰ ਜੀਵੇ, ਕਈ ਕੋਟ ਗਿਰੀ ਮੇਰ ਸਵਰਨ ਥੀਵੇ। ਕਰੋੜਾਂ ਹੀ ਇਹੋ ਜਿਹੇ ਹਨ ਜੀਵ ਜਿਹੜੇ ਬਹੁਤ ਲੰਬੇ ਸਮੇਂ ਤੱਕ ਲਈ ਜਿਉਂਦੇ ਰਹਿੰਦੇ ਹਨ, ਅਤੇ ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਬਹੁਤ ਹੰਕਾਰੀ, ਪਹਾੜ ਵਰਗਾ ਸਮੇਰ ਪਰਬਤ ਟਾਈਪ, ਜਿਵੇਂ ਕਿਹਾ ਹੈਗਾ ਹੰਕਾਰ ਤੋਂ ਸਭ ਤੋਂ ਵੱਡਾ ਸਮੇਰ ਪਰਬਤ ਨੂੰ ਉਹਨਾਂ ਸੰਗਿਆ ਦਿੱਤੀ ਗਈ ਹੈ। ਜਿਹੜੇ ਗਿਰੀ ਸੀਗੇ, ਗਿਰੀ ਮੇਰ ਸੀਗੇ, ਉਹ ਫਿਰ ਜਦੋਂ ਉਹਨਾਂ ਨੂੰ ਸੱਚ ਦਾ ਗਿਆਨ ਹੋਇਆ, ਜਿਵੇਂ ਜਿਵੇਂ ਸੱਚ ਨੂੰ ਸਮਝਿਆ ਅਤੇ ਉਹ ਸਵਰਨ ਬਣ ਗਏ। ਅਤੇ ਇਸੇ ਕਰਕੇ ਕਿਹਾ ਗਿਆ ਹੈ ਕਿ ਸਿੰਘ ਬਿਲਾਈ ਹੋਏ ਗਿਓ ਤ੍ਰਿਣ ਮੇਰ ਦਖੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਭਾਵ ਜਿਹੜਾ ਵੱਡਾ ਬਹੁਤ ਉੱਚਾ ਪਰਬਤ ਦਿਖਾਈ ਦੇ ਰਿਹਾ ਸੀਗਾ, ਉਹ ਤਿਣਕਾ ਨਜ਼ਰ ਆਉਣ ਲੱਗ ਗਿਆ। ਤਿਣਕਾ ਨਜ਼ਰ ਉਦੋਂ ਆਇਆ ਜਦੋਂ ਗਿਆਨ ਦੀ ਸਮਝ ਆਈ। ਗਿਆਨ ਦੀ ਸਮਝ ਤੋਂ ਪਤਾ ਲੱਗਿਆ, ਜਿਵੇਂ ਗੁਰਬਾਣੀ ਦਾ ਵਚਨ ਆਉਂਦਾ ਹੈ, ਘਰ ਕੀ ਬੁਲਾਈ ਅਵਰ ਸਿਖਾਈ ਮੂਸਾ ਦੇਖ ਡਰਾਈ ਦੇ। ਹੁਣ ਇਹ ਜਿਹੜੀ ਬੁੱਧੀ, ਹਰੇਕ ਨੂੰ ਬੁੱਧੀ ਦਿੱਤੀ ਗਈ ਪਰਮੇਸ਼ਰ ਵੱਲੋਂ, ਪਰ ਇਹ ਸੰਸਾਰੀ ਗਿਆਨ ਲੈਣ ਦੇ ਨਾਲ ਇਹ ਮਨ ਤੋਂ ਚੂਹੇ ਤੋਂ ਡਰੀ ਜਾਂਦੀ ਹੈਗੀ ਹੈ। ਇਸੇ ਤਰ੍ਹਾਂ ਜਿਹੜਾ ਹੰਕਾਰ ਬੜਾ ਪਹਾੜ ਜਿੱਡਾ ਦਿਖਦਾ ਸੀ, ਪਰ ਜਿਵੇਂ ਜਿਵੇਂ ਇਹਨੇ ਗਿਆਨ ਨੂੰ ਲਿਆ ਤਾਂ ਉਹ ਛੋਟਾ ਦਿਸਣ ਲੱਗ ਗਿਆ। ਇਸ ਤਰ੍ਹਾਂ ਜਿਹੜੀ ਹੈਗੀ ਨਾ ਸੱਚ ਦੀ ਮਹਿਮਾ ਬੜੀ ਅਗਾਧ ਬਹੁਤ ਹੈਗੀ ਹੈ। ਕਈ ਕੋਟ ਜਖ ਕਿਨਰ ਪਸਾਦ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਕਰੋੜਾਂ ਹੀ ਜਖ ਹਨ, ਕਿਨਰ ਹਨ, ਪਿਸਾਚ ਹਨ। ਇਹ ਵੀ ਜਿਹੜੇ ਜਿਵੇਂ ਕਿਨਰ ਆਪਣੇ ਆਉਂਦੇ ਹੈਗੇ ਆ, ਨੱਚਣ ਵਾਲੇ ਹੈਗੇ ਆ, ਇੱਦਾਂ ਵੱਖਰੀਆਂ ਵੱਖਰੀਆਂ ਜਾਤੀਆਂ ਵਿੱਚ ਕੋਈ ਕਿਨਰ ਹੈ, ਕੋਈ ਜਖ ਹੈਗੇ ਆ, ਇੱਦਾਂ ਹੀ ਪਿਸਾਚ ਹੈ। ਪਿਸਾਚ ਹੈਗੇ ਜਿਹੜੇ ਉਹ ਰਾਤਾਂ ਨੂੰ ਜਿਹੜੇ ਉਹ ਸਿਵਿਆਂ ਵਿੱਚ ਬੈਠ ਕੇ ਮੁਰਦੇ ਹੀ ਕੱਢ ਕੇ ਖਾ ਜਾਂਦੇ ਹਨ। ਉਹਨਾਂ ਦੀ ਆਪਣੀ ਫਿਲੋਸਫੀ ਹੈ ਕਿ ਅਸੀਂ ਇਹਨੂੰ ਵੇਸਟ ਨਹੀਂ ਹੋਣ ਦਿੰਦੇ, ਇੱਦਾਂ ਖਾ ਲੈਂਦੇ ਆ। ਇੱਦਾਂ ਦੇ ਪਿਸਾਚ ਵੀ ਹੈਗੇ ਆ। ਅਤੇ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾਚ। ਇਸ ਤਰ੍ਹਾਂ ਕਰੋੜਾਂ ਹੀ ਭੂਤ ਪ੍ਰੇਤ ਸੂਕਰ ਮਿਰਗਾਚ ਹੋਣ। ਭੂਤ ਅਤੇ ਭੂਤ ਦੀ ਵੀ ਵਿਆਖਿਆ ਹੈਗੀ ਆ, ਅਤੇ ਪ੍ਰੇਤ ਦੀ ਸੂਕਰ ਮਿਰਗਾਚ ਵੀ ਹੈਗਾ। ਹੁਣ ਪ੍ਰੇਤ ਨੂੰ ਦੀ ਵਿਆਖਿਆ ਹੈ ਕਿ ਮਾਇਆ ਉਹ ਸਭ ਪ੍ਰੇਤ ਹੈ। ਸੂਕਰ ਹੈਗਾ ਜਿਹੜਾ, ਜਿਵੇਂ ਸੂਕਰ ਆ ਗਏ ਵੀ ਸਾਕਤ ਅਤੇ ਸੂਕਰ ਭਲਾ ਜੋ ਆਛਾ ਰਾਖੇ ਗਾਉਂ। ਅਤੇ ਜਿਹੜਾ ਸਾਕਤ ਪੁਰਖ ਉਹਦੇ ਨਾਲ ਤਾਂ ਫਿਰ ਵੀ ਸੂਰ ਚੰਗਾ, ਗੰਦਗੀ ਦਾ ਸਾਫ਼ ਕਰਦਾ ਹੈਗਾ। ਹੁਣ ਇਸ ਤਰ੍ਹਾਂ ਜਿਹੜੇ ਭੂਤ ਹੈਗੇ, ਜਿਹੜੇ ਸਿਵਿਆਂ ਵਿੱਚ ਜਾਂ ਹੋਰ ਚੇਲੇ ਹਨ ਜਿਹੜੇ ਲੋਕਾਂ ਨੂੰ ਭਰਮਾਂ ਵਿੱਚ ਪਾਉਂਦੇ ਕਿ ਭੂਤ ਪ੍ਰੇਤ ਹੁੰਦੇ ਹਨ, ਉਹ ਭੂਤ ਖੁਦ ਹੀ ਭੂਤ ਹਨ, ਹੁਣੇ ਹੀ ਭੂਤ ਹਨ ਹੈਗੇ। ਇਹੋ ਜਿਹੇ ਵੀ ਕਰੋੜਾਂ ਹੀ ਹੈਗੇ। ਅਤੇ ਪ੍ਰੇਤ ਜਿਹਨਾਂ ਨੂੰ ਮਾਇਆ ਨਾਲ ਮੋਹ ਆ, ਉਹ ਪ੍ਰੇਤ ਵੀ ਹਜ਼ਾਰਾਂ ਹੀ ਹੈਗੇ ਆ। ਅਤੇ ਸੂਕਰ ਅਜੇ ਪੰਡਤ ਹੈਗਾ, ਇਹ ਭਾਵੇਂ ਉਹ ਲੋਕਾਂ ਨੂੰ ਲੁੱਟ ਲੱਟ ਰਿਹਾ ਹੈਗਾ, ਪਰ ਫਿਰ ਵੀ ਉਹ ਗਿਆਨ ਤਾਂ ਥੋੜ੍ਹਾ ਬਹੁਤਾ ਦੱਸਦਾ ਹੀ ਹੈਗਾ ਕਿ ਇਹ ਕਰਨਾ ਚਾਹੀਦਾ, ਕਿਉਂਕਿ ਕੋਈ ਮਰਗ ਹੋ ਗਿਆ ਤਾਂ ਹੋ ਗਿਆ। ਇਸੇ ਤਰ੍ਹਾਂ ਸਾਡੇ ਆਪਣੇ ਸਿੰਘ ਵੀ ਕਰਦੇ ਹੈਗੇ, ਜਿਹੜਾ ਧਾਰਮਿਕ ਕਿਰਿਆਵਾਂ ਕਰਦੇ ਹਨ, ਉਹ ਸੂਕਰ ਟਾਈਪ ਹੈਗੇ ਆ। ਅਤੇ ਮਿਰਗਾਚ ਹੈਗੇ ਆ ਜਿਹੜੇ ਆ ਸੰਤ ਹੈਗੇ ਆ ਚਿੱਟੇ ਕੱਪੜਿਆਂ ਵਾਲੇ ਜਿੰਨੇ ਵੀ ਹੈਗੇ ਆ। ਕੋਈ ਕਹਿੰਦਾ ਜੇ ਇੰਨੇ ਪਾਠ ਕਰੋ ਆਹ ਹੋ ਜਾਊ, ਕੋਈ ਕਹਿੰਦਾ ਇੰਨੇ ਪਾਠ ਇਹ ਕਰੋ। ਇਹ ਗੁਰਬਾਣੀ ਵਾਲਾ, ਸਿੱਖਾਂ ਵਾਲਾ ਭੇਸ ਪਾ ਕੇ ਇਹ ਗੱਲ ਦੂਸਰੇ ਮੱਤਾਂ ਦੀ ਕਰ ਰਹੇ ਹਨ। ਇਹ ਸਾਡੀ ਅਗਿਆਨਤਾ ਹੈ ਕਿ ਆਪਾਂ ਇਹਨਾਂ ਨੂੰ ਪਛਾਣ ਨਹੀਂ ਰਹੇ ਹੈਗੇ। ਹੁਣ ਜਿੰਨੀਆਂ ਵੀ ਸੰਪਰਦਾਵਾਂ ਹਨ, ਉਹਨਾਂ ਨੂੰ ਇਹ ਦਿਖਾਈ ਨਹੀਂ ਦੇ ਰਿਹਾ ਕੀ ਕਰ ਰਹੇ ਹਨ। ਜੇ ਉਹਨਾਂ ਨੂੰ ਕੋਈ ਸਮਝ ਹੋਵੇ ਤਾਂ ਉਹ ਇਹਨਾਂ ਨੂੰ ਬੰਦ ਨਾ ਕਰਾਉਣ। ਕਿੰਨੇ ਲੋਕ ਹੈਗੇ ਆ ਕਿ ਕੋਈ ਕਹਿ ਰਿਹਾ ਜੀ ਇੱਦਾਂ ਆਹ ਪਾਠ ਕਰੋ ਅਤੇ ਉਹਦੇ ਨਾਲ ਆਹ ਹੋਊਗਾ, ਆਹ ਸ਼ਬਦ ਪੜ੍ਹਨ ਨਾਲ ਇੱਦਾਂ ਹੁੰਦੀ ਹੈ। ਇੱਦਾਂ ਕੁਝ ਨਹੀਂ ਹੁੰਦਾ ਹੈਗਾ। ਨਾਨਕ ਕੇ ਕਰ ਕੇਵਲ ਨਾਮ। ਗੁਰਬਾਣੀ ਵਿੱਚ ਸਿਰਫ ਸੱਚ ਦਾ ਗਿਆਨ ਹੈਗਾ, ਇਹਨੂੰ ਮੰਤਰਾਂ ਵਿੱਚ ਨਾ ਤਬਦੀਲ ਕਰੋ। ਬਾਣੀ ਜਿਹੜੀ ਸਾਰੀ ਹੀ ਮੰਤਰ ਹੈਗੀ ਹੈ। ਮੰਤਰ ਦਾ ਮਤਲਬ ਹੈਗਾ ਕਿ ਮਨ ਨੂੰ ਸਾਧਨ ਵਾਲੀ ਹੈਗੀ ਹੈ, ਅਤੇ ਆਪਾਂ ਇਹਨੂੰ ਇੱਛਾਵਾਂ ਵਿੱਚ ਇਹਦਾ ਇੰਨਾ ਗਲਤ ਪ੍ਰਚਾਰ ਕਰ ਰਹੇ ਹਾਂ
ਕਿ ਜਦੋਂ ਕੋਈ ਕਹਿੰਦਾ ਕਿ ਇਸ ਪਾਠ ਨਾਲ ਇੱਦਾਂ ਹੋ ਜਾਂਦੀ ਹੈ ਤੇ ਲੋਕ ਉਹਨੂੰ ਹੀ ਦੇਖਣ ਲੱਗ ਜਾਂਦੇ ਆ ਕਿ ਇੱਦਾਂ ਹੋ ਜੂਗੀ। ਇੱਦਾਂ ਕੁਛ ਨਹੀਂ ਹੋਣਾ। ਗੁਰਬਾਣੀ ਵਿੱਚ ਗਿਆਨ ਹੈਗਾ, ਆਤਮਾ ਦਾ ਗਿਆਨ ਹੈਗਾ, ਬ੍ਰਹਮ ਗਿਆਨ ਹੈਗਾ, ਉਹਨੂੰ ਸਮਝਣ ਦੀ ਲੋੜ ਆ। ਉਹਦੇ ਨਾਲ ਸ਼ਾਂਤੀ ਮਨ ਨੂੰ ਆ ਸਕਦੀ ਹੈ। ਬਾਕੀ ਜਿਹੜੀਆਂ ਚੀਜ਼ਾਂ ਹਨ ਤੇ ਗੁਰਬਾਣੀ ਦਾ ਬਚਨ ਆਇਆ ਸੰਪੈ ਕਾਰਨ ਈਸ਼ਰ ਧਿਆਈਏ ਸੰਪੈ ਪੁਰਬ ਲਿਖੇ ਕਾ ਪਾਈਏ। ਹੁਣ ਜਿਹੜੀ ਇਹ ਧਨ ਮਾਇਆ ਜੋ ਵੀ ਹੈ ਇਹ ਸਾਰਾ ਪਰਮੇਸ਼ਰ ਵੱਲੋਂ ਮਿਲਣਾ ਹੀ ਮਿਲਣਾ, ਇਹਦੇ 'ਚ ਦੌੜ ਭੱਜ ਕਰਨ ਦੀ ਲੋੜ ਨਹੀਂ ਹੈਗੀ ਆ। ਅਤੇ ਜੇ ਆਪਾਂ ਕਹੀਏ ਫਿਰ ਇਹ ਪਾਠ ਕਰਨ ਨਾਲ ਕਿਸੇ ਕੋਲ ਇੰਨਾ ਪੈਸਾ ਟਕਾ ਹੈ ਤਾਂ ਫਿਰ ਜਿਹੜੇ ਉੱਧਰ ਅਰਬ 'ਚ ਸ਼ੇਖ ਹੈਗੇ ਆ ਉਹ ਤਾਂ ਇੱਦਾਂ ਦਾ ਕੁਛ ਨਹੀਂ ਕਰਦੇ ਕਿ ਉਹਨਾਂ ਕੋਲ ਇੰਨਾ ਪੈਸਾ ਕਿਵੇਂ। ਇਵੇਂ ਬਾਹਰਲੇ ਕੰਟਰੀਆਂ ਵਿੱਚ ਗੋਰਿਆਂ ਕੋਲ ਬੜਾ ਪੈਸਾ ਹੈਗਾ ਕਿ ਉਹ ਪਾਠ ਪੂਜਾ ਨਾਲ ਆਇਆ ਹੈਗਾ। ਸਾਨੂੰ ਇਹ ਸੋਚਣ ਦੀ ਲੋੜ ਹੈ। ਇਹ ਵੱਖਰੀ ਗੱਲ ਹੈ ਕਿ ਅਗਿਆਨਤਾ ਵਿੱਚ ਲੋਕ ਐਵੇਂ ਪ੍ਰਚਾਰ ਇੱਦਾਂ ਦਾ ਕਰਦੇ ਹਨ, ਪਰ ਇਸ ਤੋਂ ਗੁਰੇਜ਼ ਕਰਨ ਦੀ ਲੋੜ ਹੈ। ਸਭ ਤੇ ਨੇੜੇ ਸਭ ਹੂੰ ਤੇ ਦੂਰ ਨਾਨਕ ਆਪ ਅਲਿਪਤ ਰਹਿਆ ਭਰਪੂਰ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਕਿ ਉਹ ਸਾਰਿਆਂ ਦੇ ਨੇੜੇ ਹੈਗਾ ਤੇ ਨਾਲੇ ਦੂਰ ਵੀ ਹੈਗਾ। ਹੁਣ ਜਿਵੇਂ ਕਿ ਗੁਰਬਾਣੀ ਵਿੱਚ ਸ਼ਬਦ ਆਇਆ ਹੈਗਾ ਕਰਮੀ ਆਪੋ ਆਪਣੀ ਕਿ ਨੇੜੇ ਕਿ ਦੂਰ। ਹੁਣ ਆਪੋ ਆਪਣੀ ਇੱਛਾਵਾਂ ਦੀ ਗੱਲ ਹੈਗੀ ਹੈ ਕਿ ਜੇ ਕੋਈ ਸੱਚ ਨੂੰ ਸਮਝ ਰਿਹਾ ਤਾਂ ਸੱਚ ਉਹਦੇ ਨੇੜੇ ਹੈਗਾ, ਜਾਂ ਹੁਕਮ ਵਿੱਚ ਚੱਲਦਾ ਤਾਂ ਹੁਕਮ ਉਹਦੇ ਨੇੜੇ ਹੈਗਾ। ਪਰ ਜੇ ਉਹ ਨਹੀਂ ਸਮਝਦਾ ਤਾਂ ਉਹਦੇ ਲਈ ਤਾਂ ਦੂਰ ਹੈ, ਉਹਨੂੰ ਤਾਂ ਪਤਾ ਹੀ ਨਹੀਂ, ਉਹ ਤਾਂ ਸੋਚਦਾ ਕੁਛ ਹੁੰਦਾ ਹੀ ਨਹੀਂ ਇਹੋ ਜਿਹੀ ਚੀਜ਼। ਇਸ ਕਰਕੇ ਉਹ ਸਭ ਦੇ ਨੇੜੇ ਹੁੰਦਿਆਂ ਵੀ ਫਿਰ ਵੀ ਦੂਰ ਹੈਗਾ, ਕਿਉਂਕਿ ਉਹਨਾਂ ਨੂੰ ਅਗਿਆਨਤਾ ਕਰਕੇ ਪਤਾ ਨਹੀਂ ਹੈਗਾ। ਪਰ ਨਾਨਕ ਜੀ ਕਹਿੰਦੇ ਹਨ ਕਿ ਉਹ ਆਪ ਅਲਿਪਤ ਹੈਗਾ ਅਤੇ ਸਾਰਿਆਂ ਨੂੰ ਭਰ ਕੇ ਪੂਰਾ ਕਰ ਰਿਹਾ ਹੈਗਾ, ਹਰੇਕ ਨੂੰ ਭਰ ਕੇ ਪੂਰਾ ਕਰ ਰਿਹਾ ਹੈਗਾ ਅਤੇ ਹਰੇਕ ਦੇ ਨਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।